ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਥੈਂਕ ਯੂ ਜੀ ਅਤੇ ਹਮੇਸ਼ਾ ਤੁਸੀਂ ਪਹੁੰਚਦੇ ਹੋ ਸਪੋਰਟ ਕਰਨ ਦੇ ਲਈ ਮੇਰੇ ਲਈ ਮੈਨੂੰ ਆਪਣੇ ਆਪ ਨੂੰ ਅੱਜ ਬਹੁਤ ਵਧੀਆ ਲੱਗ ਰਿਹਾ ਜੀ ਕਿਉਂਕਿ ਪ੍ਰਿੰਸ ਨਾਲ ਮੈਂ ਕਿਸੇ ਹੋਰ ਤਰੀਕੇ ਨਾਲ ਸਾਡਾ ਇੱਕ ਰਿਲੇਸ਼ਨ ਆ ਬਹੁਤ ਅਟੈਚਮੈਂਟ ਆ ਸਾਡੀ ਆਪਸ 'ਚ ਅਤੇ ਮੈਂ ਇਹਦੀ ਗਰੋਥ ਦੇਖੀ ਹੈ ਸ਼ੁਰੂ ਤੋਂ ਜੋ ਬਹੁਤ ਸਾਲਾਂ ਤੋਂ ਇਕੱਠੇ ਸੀਗੇ ਲਿਖਣ ਤੋਂ ਲੈ ਕੇ ਕਿਉਂਕਿ ਬਹੁਤ ਟਾਈਮ ਥਾ ਮੇਰੇ ਨਾਲ ਐਜ਼ ਅ ਰਾਈਟਰ ਹੀ ਜੁੜਿਆ ਰਿਹਾ ਬੜੀਆਂ ਫਿਲਮਾਂ ਫਰਾਰ ਦੇ ਵੇਲੇ ਮੈਨੂੰ ਯਾਦ ਆ ਉੱਧਰ ਦਿਨ ਹੁੰਦਾ ਸੀ ਅਮਰੀਕਾ ਸ਼ੂਟ ਕਰਦੇ ਸੀ ਇੱਧਰ ਰਾਤ ਹੁੰਦੀ ਸੀ ਇਹ ਸਾਰੀ ਰਾਤ ਜਾਗਦਾ ਸੀਗਾ ਵੀ ਉੱਧਰ ਕਿਸੇ ਕੋਈ ਲੈਣ ਦੀ ਲੋੜ ਨਾ ਪੈ ਜਾਵੇ ਸੋ ਉਦੋਂ ਤੋਂ ਇਕੱਠੇ ਹਾਂ ਜੀ ਅਤੇ ਵਾਰਨਿੰਗ ਨੇ ਜਿੰਨਾ ਇਹਦੀ ਲਾਈਫ 'ਚ ਚੇਂਜ ਲੈ ਕੇ ਆਉਂਦਾ ਮੇਰੀ ਲਾਈਫ 'ਚ ਵੀ ਲੈ ਕੇ ਆਉਂਦਾ ਸਾਨੂੰ ਪਤਾ ਨਹੀਂ ਸੀ ਕਿ ਪ੍ਰੋਡਕਟ ਇੱਦਾਂ ਵੀ ਚੱਲਣਗੇ ਔਰ ਲੋਕ ਇੱਦਾਂ ਦੀਆਂ ਚੀਜ਼ਾਂ ਵੀ ਪਸੰਦ ਕਰਨਗੇ ਔਰ ਮੈਂ ਇਹਨੂੰ ਹਮੇਸ਼ਾ ਤੋਂ ਕਹਿੰਦਾ ਸੀ ਮੈਂ ਕਿਹਾ ਯਾਰ ਜਦੋਂ ਤੂੰ ਕੋਲੇ ਬੈਠਦਾ ਨਾ ਮੈਨੂੰ ਬੜਾ ਇੰਟਰਸਟਿੰਗ ਕਰੈਕਟਰ ਲੱਗਦਾ ਹਮੇਸ਼ਾ ਗੱਲਾਂ ਬਾਤਾਂ ਮਾਰਦੇ ਆ ਮੈਂ ਕਿਹਾ ਜਦੋਂ ਸਕਰੀਨ 'ਤੇ ਬਣਾ ਉਹ ਚੀਜ਼ ਕਿਉਂ ਨਹੀਂ ਨਿਕਲ ਕੇ ਆ ਰਹੀ ਫਿਰ ਮੈਂ ਰਿਲਾਈਜ਼ ਕੀਤਾ ਇਹ ਥੋੜ੍ਹਾ ਉਸ ਕੈਟੇਗਰੀ ਦਾ ਐਕਟਰ ਹੈ ਹੁਣ ਵੀ ਮੈਨੂੰ ਕਿਉਂਕਿ ਮੈਂ ਬਹੁਤ ਫਿਲਮਾਂ ਕੀਤੀਆਂ ਬਹੁਤ ਕੰਮ ਕੀਤਾ ਇਹਦੇ ਨਾਲ ਜਦੋਂ ਇਹ ਪਹਿਲੇ ਦੋ ਤਿੰਨ ਦਿਨ ਸੈੱਟ 'ਤੇ ਰਹਿੰਦਾ ਨਾ ਤਾਂ ਇਹਨੂੰ ਕਰੈਕਟਰ ਫੜਨ ਨੂੰ ਇਹਨੂੰ ਵਕਤ ਬਹੁਤ ਲੱਗਦਾ ਕਿਉਂਕਿ ਉਹਦੀਆਂ ਬੜੀਆਂ ਬਰੀਕੀਆਂ ਫੜਦੀਆਂ ਚਾਹੁੰਦਾ ਬੜੀਆਂ ਚੀਜ਼ਾਂ ਅਤੇ ਜਿਹੜੀਆਂ ਪਹਿਲਾਂ ਇਹਨੂੰ ਫਿਲਮਾਂ ਮਿਲਦੀਆਂ ਰਹੀਆਂ ਨੇ ਉਹ ਸਾਰੀਆਂ ਫਿਲਮਾਂ ਇੱਦਾਂ ਦੀਆਂ ਆਉਂਦੀਆਂ ਸੀ ਵੀ ਇਹਨੂੰ ਵਿਚਾਰ ਨੂੰ ਰੋਲ ਹੀ 3 ਦਿਨ ਦਾ ਮਿਲਦਾ ਹੁੰਦਾ ਜੀ ਜਦ ਤੱਕ ਰੋਲ ਮੁੱਕ ਜਾਂਦਾ ਜਦ ਤੱਕ ਇਹ ਫੜਦਾ ਜੀ ਫੜਨ ਫੜਾਉਣ ਨੂੰ ਕੁਛ ਬਚਦਾ ਹੀ ਨਹੀਂ ਸੀਗਾ 2-4 ਹੀ ਸੀਨ ਹੁੰਦੇ ਸੀਗੇ ਇੱਧਰੋਂ ਨਿਕਲ ਗਏ ਉੱਧਰੋਂ ਨਿਕਲ ਗਏ ਸੋ ਟੱਚ ਵੁੱਡ ਅੱਜ ਬੜੀ ਖੁਸ਼ੀ ਹੈ ਜੀ ਬਹੁਤ ਅੱਛਾ ਪ੍ਰੋਡਕਟ ਲੱਗ ਰਿਹਾ ਚੇਤਾ ਸਿੰਘ ਅਤੇ ਮੇਰੀ ਵੀ ਬੈਸਟ ਵਿਸ਼ਸ ਨੇ ਸਾਰੀ ਟੀਮ ਨੂੰ ਅਤੇ ਤੁਸੀਂ ਜ਼ਰੂਰ ਸਪੋਰਟ ਕਰਿਓ ਇਸ ਪ੍ਰੋਡਕਟ ਦੀ ਔਰ ਵਾਹਿਗੁਰੂ ਮਿਹਰ ਕਰੇ ਇੱਦਾਂ ਦੇ ਸਬਜੈਕਟ ਚੱਲਣੇ ਚਾਹੀਦੇ ਬਟ ਇੱਕ ਚੀਜ਼ ਮੈਂ ਹਮੇਸ਼ਾ ਕਹਿਣਾ ਮੈਨੂੰ ਕਿਉਂਕਿ ਮੈਂ ਜਦੋਂ ਟ੍ਰੇਲਰ ਦੇਖਿਆ ਕਿਉਂਕਿ ਇੱਦਾਂ ਦੇ ਬੜੇ ਟ੍ਰੇਲਰ ਨੇ ਜਿਹੜੇ ਆਪਾਂ ਜਾਂ ਫਿਲਮਾਂ ਦੇਖਦੇ ਹਾਂ ਜਦੋਂ ਇਹ ਵਾਰਨਿੰਗ ਵੇਲੇ ਵੀ ਪ੍ਰੋਬਲਮ ਆਈ ਸੀ ਕਿ ਸਰਟੀਫਿਕੇਟ ਅਡਲਟ ਮਿਲ ਜਾਂਦਾ ਹੈ ਨਾ ਇਹ ਮੈਨੂੰ ਸਮਝ ਨਹੀਂ ਲੱਗੀ ਹੈਗੀ ਕਿਉਂਕਿ ਜਦੋਂ ਵਾਰਨਿੰਗ ਅਸੀਂ ਸੈਂਸਰ ਕਰਾਉਣ ਗਏ ਤਾਂ ਉਹਨਾਂ ਨੇ ਸਾਨੂੰ ਉੱਥੇ ਕਹਿਤਾ ਵੀ ਇਹ ਤਾਂ ਅਡਲਟ ਹੈ ਇਹਨੂੰ ਤਾਂ ਅਡਲਟ ਹੀ ਮਿਲੂਗਾ ਅਤੇ ਅਸੀਂ ਬੜੀ ਲੜਾਈ ਝਗੜਾ ਕੀਤਾ ਸੈਂਸਰ ਨਾਲ ਅਤੇ ਇੱਥੋਂ ਗਏ 3-4 ਜਾਣੇ 2 ਦਿਨ ਬੈਠੇ ਅਤੇ ਕਿੰਨੀਆਂ ਹੀ ਫਿਲਮਾਂ 'ਤੇ ਰੈਫਰੈਂਸ ਕੱਟੇ ਅਸੀਂ ਵੀ ਯਾਰ ਆਹ ਦੇਖੋ ਤੁਸੀਂ ਇਹਨਾਂ ਨੂੰ ਅਡਲਟ ਨਹੀਂ ਦਿੱਤਾ ਹੋਇਆ ਕਹਿੰਦੇ ਜੀ ਉਹ ਰੀਜਨਲ ਨਹੀਂ ਹੈ ਉਹ ਪੰਜਾਬੀ ਨਹੀਂ ਗਿਆ ਮੈਂ ਕਿਹਾ ਯਾਰ ਬੰਦੇ ਤਾਂ ਉਹੀ ਹਾਂ ਅਸੀਂ ਸਾਡੇ ਫਿਲਮਾਂ ਤੁਹਾਡੀਆਂ ਚੱਲਦੀਆਂ ਨੇ ਅਸੀਂ ਹਿੰਦੀ ਫਿਲਮਾਂ ਪੰਜਾਬ 'ਚ ਇੰਨੀ ਕਲੈਕਸ਼ਨ ਕਰਦੀਆਂ ਨੇ ਤੁਹਾਡੀਆਂ ਅਸੀਂ ਬੈਠ ਕੇ ਦੇਖਦੇ ਹਾਂ ਸੋ ਉਹ ਇੱਕ ਜਿਹੜਾ ਉੱਥੇ ਜਾ ਕੇ ਪੰਗਾ ਪੈਂਦਾ ਵਾ ਪਤਾ ਨਹੀਂ ਤਾਂ ਵਿਤਕਰਾ ਕਹਿ ਸਕਦੇ ਹਾਂ ਆਪਾਂ ਪਤਾ ਨਹੀਂ ਕੀ ਪ੍ਰੋਬਲਮ ਆ ਇਹ ਵੀ ਇਸ ਚੀਜ਼ ਨੂੰ ਸਾਨੂੰ ਥੋੜ੍ਹਾ ਜਿਹਾ ਲੱਗਦਾ ਕਿ ਮੈਂ ਪਹਿਲਾਂ ਵੀ ਇੱਕ ਵਾਰੀ ਇੱਥੇ ਵੀ ਟੋਕ ਕੀਤੀ ਸੀਗੀ ਸੀ ਐਮ ਸਾਹਿਬ ਨਾਲ ਵੀ ਟੋਕ ਹੋਈ ਸੀ ਉਹਨਾਂ ਨੇ ਵੀ ਕਿਹਾ ਸੀਗਾ ਵੀ ਇੱਥੇ ਸੈਂਸਰ ਦਾ ਕੁਝ ਜਗਾੜ ਲਿਆਂਦਾ ਜਾਵੇ ਵੀ ਇੱਥੇ ਸੈਟਅਪ ਕੀਤਾ ਜਾਵੇ ਸੋ ਉਹ ਚੀਜ਼ਾਂ ਮੈਨੂੰ ਲੱਗਦਾ ਹੋਣੀਆਂ ਚਾਹੀਦੀਆਂ ਐਫਰਟ ਮਾਰਨੀ ਚਾਹੀਦੀ ਹੈ ਕਿਉਂਕਿ 80 ਕਲੈਕਸ਼ਨ ਹੈ ਜਿਹੜੀ ਉਹ ਇਸੇ ਚੱਕਰ 'ਚ ਮਰ ਜਾਂਦੀ ਆ ਉਹ ਫਰਾਰ ਫਿਲਮ ਦੇ ਵੇਲੇ ਪਹਿਲੀ ਵਾਰੀ ਹੋਇਆ ਸੀ ਅਤੇ ਲੋਕ ਜਦੋਂ ਟਿਕਟ ਬੁੱਕ ਕਰਾਉਣ ਲੱਗਦੇ ਬੁੱਕ ਮਾਈ ਸ਼ੋਅ ਦੇ ਉੱਤੇ ਤਾਂ ਉਹਦੇ ਲਿਖਿਆ ਆ ਜਾਂਦਾ ਸੀ ਵੀ ਤੂੰ 18 ਸਾਲ ਤੋਂ ਉੱਤੇ ਆ ਇਹ ਅਡਲਟ ਫਿਲਮ ਆ ਸੋ ਲੋਕਾਂ ਨੂੰ ਲੱਗਦਾ ਸੀ ਉਦੋਂ ਆਪਾਂ ਨਾ ਹੀ ਸੁਣਦੇ ਸੀ ਨਾ ਅਡਲਟ ਫਿਲਮਾਂ 'ਤੇ ਪਤਾ ਲੱਗਦਾ ਕੋਈ ਗੰਦੇ ਸੀਨ ਹੋਣਗੇ ਜਾਂ ਕੁਛ ਹੈ ਉਹਦੇ 'ਚ 2-3 ਸੀਨ ਸੀ ਕਿ ਉਹ ਚਾਕੂ ਵੱਜਦਾ ਖੂਨ ਨਿਕਲ ਆਉਂਦਾ ਉਹ ਬਲੱਡ ਦੇ ਉੱਤੇ ਹੀ ਆਪਾਂ ਨੂੰ ਸੈਂਸਰ ਉਹਨਾਂ ਨੇ ਅਡਲਟ ਦਿੱਤਾ ਸੋ ਉਹ ਚੀਜ਼ ਦੀ ਜ਼ਰੂਰ ਮੈਨੂੰ ਇੱਕ ਲੱਗਦੀ ਹੈ ਕਿ ਪ੍ਰੋਬਲਮ ਕਿਉਂਕਿ ਇੱਦਾਂ ਆਉਂਦੀਆਂ ਚੀਜ਼ਾਂ ਆਪਾਂ ਘਰੇ ਬੈਠ ਕੇ ਆਮ ਦੇਖਦੇ ਹਾਂ ਅੱਜ ਕੱਲ੍ਹ ਤਾਂ ਐਮਾਜ਼ੋਨ ਨੈਟਫਲਿਕਸ ਨੇ ਹਨੇਰੀ ਪੱਟੀ ਪਈ ਹੈ ਇਹੋ ਜਿਹੀਆਂ ਚੀਜ਼ਾਂ ਦੀ ਸੋ ਅਡਲਟ ਲਈ ਕੁਛ ਨਾ ਕੁਛ ਜ਼ਰੂਰ ਐਫਰਟ ਮਾਰਨੀ ਚਾਹੀਦੀ ਹੈ ਅਤੇ ਬਾਕੀ ਤੁਸੀਂ ਸਪੋਰਟ ਕਰਿਓ ਜੀ ਔਰ ਟ੍ਰੇਲਰ ਬਹੁਤ ਵਧੀਆ ਲੱਗ ਰਿਹਾ ਐਂਡ ਬੈਸਟ ਵਿਸ਼ਸ ਸਾਰੀ ਟੀਮ ਨੂੰ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਗਿੱਪੀ ਬਾਈ ਜੀ ਨੇ ਮੈਨੂੰ ਇਸ ਆਪਣੀ ਲਾਈਨ ਦੇ ਵਿੱਚ ਮੈਂ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਸੀ ਅਤੇ ਮੋਢਿਆਂ 'ਤੇ ਚੱਕ ਕੇ ਬਿਠਾਇਆ ਆਪਦੇ ਅਤੇ ਇਹ ਹੁਣ ਫਿਲਮ ਚੇਤਾ ਸਿੰਘ 1 ਸਪਤੰਬਰ ਨੂੰ ਆ ਰਹੀ ਹੈ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਹੈ ਇਹ ਭੈਣ ਭਰਾ ਦੀ ਕਹਾਣੀ ਹੈ ਵੀ ਇੱਕ ਕਿਤਾਬਾਂ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਮੁੰਡਾ ਅਤੇ ਉਹਦੀ ਭੈਣ ਜਿਹੜੀ ਖੋ ਖੋ ਦੀ ਖਿਡਾਰਨ ਹੈ ਔਰ ਉਹ ਸੋਚਦਾ ਵੀ ਇਹਦੇ ਕੋਲ ਲਾਲ ਬੱਤੀ ਵਾਲੀ ਗੱਡੀ ਹੋਵੇ ਅਤੇ ਮੈਂ ਡੈਰੀ ਚੱਕ ਕੇ ਇਹਦੇ ਨਾਲ ਨਾਲ ਇਹਦੀਆਂ ਮੀਟਿੰਗਾਂ ਹੋਰ ਵੀ ਇਹ ਅਫਸਰ ਬਣੀ ਵੱਡੀ ਅਤੇ ਉਹ ਮੁੰਡੇ ਦੀ ਕਹਾਣੀ ਹੈ ਇਹ ਪਾਲੇ ਦੀ ਕਹਾਣੀ ਹੈ ਪਾਲਾ ਚੇਤਾ ਕਿਵੇਂ ਬਣਦਾ ਇਹ ਫਿਲਮ ਦੇਖ ਕੇ ਤੁਹਾਨੂੰ ਪਤਾ ਲੱਗੂਗਾ ਅਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਹੈ ਟ੍ਰੇਲਰ ਅੱਜ ਆਪਣਾ ਰਿਲੀਜ਼ ਹੋ ਗਿਆ 1 ਤਰੀਕ ਨੂੰ 1 ਸਪਤੰਬਰ ਨੂੰ ਆਉਣੀ ਹੈ ਫਿਲਮ ਥੈਂਕ ਯੂ ਜੀ
थैंक यू सो मच। उसके बाद मैं चाहूँगा जी, मैं इतनी सोहनी पुलिस वाली नहीं देखी जी, मैं कहना मेरा रोज ही चलाना हूँ नरवे जी, इतनी सोहनी पुलिस वाली होने पर्सनल फीलिंग का इजहार नहीं करना मेरा। सब तो जन्ना ते सारयां नूं सत श्री अकाल ते बहुत बहुत तुहाडा सारयां दा धन्नवाद है। तुसीं अपना इन्ना कीमती टाइम कढ के तुसीं सारे इत्थे आए हो। एंड चेता सिंह 1 सितंबर नूं आ रही है एंड मैं अपने आप नूं बहुत खुश नसीब समझदी हाँ कि मैं इस फिल्म का हिस्सा बनी हूँ। और क्योंकि पुलिस ऑफिसर का जिहड़ा किरदार मैं कभी पहले प्ले नहीं किया तो मेरे लिए बड़ी माण वाली गल सी। पंजाब पुलिस नूं हमेशा देखी दा सी ते उस गेटअप च आना फिर उही रूप रखना उही यू नो स्टाइल दे विच काम करना ते बड़ा चंगा लगा। ते मैं आशीष कुमार जिन्होंने डायरेक्ट की उन्हां दी धन्नवादी हाँ, राणा जी की धन्नवादी हाँ जिन्होंने प्रोड्यूस की है, सुमीत जी ते गुरविंदर जी ते सारी टीम ते सारी स्टार कास्ट सर नाल काम करके मैनूं बहुत चंगा लगा, बहुत कुछ सीखण नूं मिलिया। ते बाकी मैम भी बैठे ने उधर सारे नाल, मैं हुण एक एक नाम गणा लगी तो मैनूं लगदा कि बहुत टाइम लग जाएगा। तो बट सारे की मैं बहुत बहुत धन्नवादी हाँ, उन्होंने इन्ना अपना सहयोग दिता और मेरा जिहड़ा काम आ उह मेरे लिए आसान हो गया सी करना। सैट ते इहदी शूटिंग अमृतसर वल होई आ ते बाकी जिदा प्रिंस जी ने दस्सिया आ उन्हां दी फिल्मां आपां देखियां, उन्हां दा काम देखिया आपां, मैं भी उन्हां दी काम दी फैन हाँ। हालांकि मैं इदां दा जॉनर देखदी नहीं पर मैं कर लिया क्योंकि मैनू लगता है कि पंजाबी सिनेमा दे विच इदां दीआं फिल्म्स आउणियां चाहीदियां। और गिप्पी जी उन्होंने बहुत सोहना उपराला किया सी, वॉर्निंग अपने सारे दे मूँह ते इह नाम चढ़िया होया जिहदे नाल भी गल कर लो प्रिंस जी दा काम। तो बहुत मैनू चंगा लगा कि मैं इस सारी टीम का हिस्सा बनी हाँ। तो बहुत बहुत धन्यवाद गिप्पी जी का कि तुम अपना इन्ना कीमती टाइम कढ़ के इतने आए हो। सो बहुत बहुत मेहरबानी तो शुक्रिया सारयां दा। पंजाबी फिल्मों नू सपोर्ट करो, पंजाबी जुबान नू सपोर्ट करो, मेरा बस आही मैसेज आ। थैंक यू सो मच। मैं इस गल की शुरुआत इतों करूँगा। रॉकी मेटल दे विच एक मेरा छोटा जिहा सीन सीगा जिते मैं काफ़ी सालों बाद वापस रिंग दे विच जाना। मेरा जूनियर मैनू कहिंदा कि सर स्टूडेंट्स तुहानू याद करदे रहिंदे आ, गेम नू तुहाडी जरूरत आ। और मेरी एक ही लाइन आउंदी आ कि गेम नू तां सारी जिंदगी देती। उह हालत जिहड़ी सिनेमे नू लैके आ, मैं 69 तो सिनेमे दा स्टूडेंट आ। और जिहड़े पंजाब दे विच बॉम्बे तो पंजाब वापस आउण तो पहली जिहड़ी कॉल मैनूं आई उह प्रिंस दी सीगी लैदर लाइफ वास्ते। उस तों बाद सारा कुछ चलदा जा रहा। और बड़ी खुशी आ कि पंजाबी सिनेमा मतलब जिन्नू सिनेमे नूं एज ए होल जदों तुसीं दिलों चाहुंदे जे, और खास करके पंजाबी तुहाडी माँ बोली जिहड़ी उहनूं जिन्नूं तुसीं शिद्दत नाल चाहुंदे जे, उह सिनेमा ग्रो कर रहा हो बहुत ही खुशी की गल आ। साढ़े को 100 करोड़ की फिल्म आ, साढ़े को चेता सिंह वर्गिया एक्सपैरिमेंटल फिल्म वा। और मैनू पंजाबी सिनेमे का जिहड़ा भविख आ बहुत ही चंगा लग रहा। बहुत ही उम्मीदा इहदे तों कि असी सिनेमा एज ए होल वर्ल्ड सिनेमा जिहड़ा वा उहदे नाल एट पार खड़े होण दे बिल्कुल लागे छागे पहुँच गए। ये साढ़े वास्ते बहुत ही खुशी की गल है। थैंक यू वेरी मच। सत श्री अकाल जी सारयां नूं। सब तो पहला तो जिन्नी भी मीडिया इत्थे हैगी आ जिन्ना करके प्रोग्राम रखा गया ते जिन्ना करके साडियां गल्लां जिहड़ियां अगे जांदियां पहुंचदियां ते जिन्ने भी लोकी इत्थे आए हुए ने सारयां दा धन्नवाद। ते स्पैशल थैंक्स गिप्पी गरेवाल भाजी जिहड़े सारे नूं हमेशा सपोर्ट करदे, तुहानूं नज़र आणगे हर स्टेज ते। प्रिंस भाजी ते साडे प्रोड्यूसर साहब जिन्ना बगैर ये गड्डी चलनी नहीं सी, सुमित सिंह भाजी ते रणजीत सिंह भाजी, सागर स्टूडियोज़ ते नकाश फिल्म तो ये प्रोडक्शन तो ये फिल्म आ रही है जी। चेता सिंह तुसी इहदे टीज़र नूं बहुत ज़्यादा प्यार दिता है ते फिल्म एक डिफरेंट कैरेक्टर दी है। जिहड़ा तुसी पोस्टर च देख रहे हो कैरेक्टर बेसिकली उहदा डार्क साइड आ, तुसी उहदी जिहड़ी पॉजिटिव साइड जदों तुसी फिल्म देखोगे तो थानू जिदा कि भाजी ने दस्या कि यह भैन भरा की स्टोरी है, ये फैमिली फिल्म आ। इनू
ਇਹ ਸਰਟੀਫਿਕੇਟ ਕਰਕੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਟ੍ਰੇਲਰ ਦੇ ਵਿੱਚ ਜਿਹੜੀ ਚੀਜ਼ਾਂ ਦੇਖੀਆਂ ਅਤੇ ਸੈਂਸਰ ਵਾਲੀ ਗੱਲ ਜਿਹੜੀ ਭਾਅ ਜੀ ਨੇ ਗੱਲ ਕਹੀ ਹੈ ਗਿੱਪੀ ਭਾਅ ਜੀ ਨੇ ਉਹ ਸੇਮ ਚੀਜ਼ ਮੇਰੇ ਨਾਲ ਵੀ ਫੇਸ ਹੋਈ ਜਦੋਂ ਮੇਰਾ ਉਹਨਾਂ ਨਾਲ ਮੁਲਾਕਾਤ ਹੋਈ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਯਾਰ ਇਹ ਚੀਜ਼ਾਂ ਤਾਂ ਸਾਊਥ 'ਚ ਹੁੰਦੀਆਂ ਤੁਸੀਂ ਪੰਜਾਬ 'ਚ ਇੱਦਾਂ ਦੀ ਮਤਲਬ ਮੂਵੀ ਉੱਥੇ ਤਾਂ ਬਈ ਕੋਮੇਡੀ ਫਿਲਮਾਂ ਜਾਂ ਇੱਦਾਂ ਦੀ ਫਿਲਮਾਂ ਤੁਸੀਂ ਦੇਖਦੇ ਹੋ ਬਈ ਪੰਜਾਬ ਦੇ ਵਿੱਚ ਇੱਦਾਂ ਦੀ ਫਿਲਮਾਂ ਮੈਂ ਉਹਨਾਂ ਨੂੰ ਗੱਲ ਕਹੀ ਸਰ ਬਈ ਮੇਰੀ ਡੈਬੀ ਫਿਲਮ ਆ ਅਤੇ ਮੈਂ ਕੋਸ਼ਿਸ਼ ਕੀਤੀ ਕੁਛ ਡਿਫਰੈਂਟ ਕਰਨ ਦੀ ਅਤੇ ਉਹੀ ਇਹਦੇ ਵਿੱਚ ਆਪਾਂ ਕੀਤਾ ਇਹਦੇ ਵਿੱਚ ਕੋਈ ਵੀ ਇੱਦਾਂ ਦਾ ਵਾਇਲੈਂਟ ਸੀਨ ਇੱਦਾਂ ਦਾ ਨਹੀਂ ਹੈਗਾ ਜਿਹੜਾ ਅਸੀਂ ਫੈਮਲੀ ਨਾਲ ਬਹਿ ਕੇ ਨਹੀਂ ਦੇਖ ਸਕਦੇ ਕਿਉਂਕਿ ਸਾਡੀ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਅਤੇ ਜੇ ਤੁਸੀਂ ਸਾਨੂੰ ਸਪੋਰਟ ਨਹੀਂ ਕਰੋਗੇ ਤਾਂ ਅਸੀਂ ਡਿਫਰੈਂਟ ਸਿਨੇਮਾ ਕਿੱਦਾਂ ਬਣਾਵਾਂਗੇ ਬਈ ਇੱਕੋ ਜੋਨਰ ਦੀ ਫਿਲਮ ਆਪਾਂ ਕਰਦੇ ਰਵਾਂਗੇ ਤਾਂ ਆਡੀਅੰਸ ਨੂੰ ਡਿਫਰੈਂਟ ਸਿਨੇਮਾ ਦੇਖਣ ਨੂੰ ਕਦੋਂ ਮਿਲੂਗਾ ਅਤੇ ਉਹਨਾਂ ਨੇ ਇਸ ਗੱਲ ਨੂੰ ਮੈਨੂੰ ਇਹ ਗੱਲ ਕਹੀ ਕਿ ਬਈ ਮੈਂ ਤੁਹਾਡੀ ਇਸ ਗੱਲ ਨੂੰ ਮਤਲਬ ਮੈਂ ਮੰਨਦਾ ਅਤੇ ਉਹਨਾਂ ਚੀਜ਼ਾਂ 'ਤੇ ਗੌਰ ਕੀਤਾ ਜਾ ਰਿਹਾ ਅਤੇ ਸਾਡੀ ਫਾਈਟ ਜਾਰੀ ਹੈ ਅਤੇ ਬਾਕੀ ਗੱਲ ਇਹ ਹੈ ਕਿ ਫਿਲਮ ਤੁਸੀਂ ਵੇਖੋਗੇ ਤੁਹਾਨੂੰ ਮਜ਼ਾ ਆਊਗਾ ਫਿਲਮ ਵੇਖ ਕੇ ਤੁਹਾਨੂੰ ਡਿਫਰੈਂਟ ਟਾਈਪ ਦਾ ਇਹਦੇ ਵਿੱਚ ਕੈਰੈਕਟਰ ਜਿਹੜਾ ਪ੍ਰਿੰਸ ਭਾਅ ਜੀ ਨੇ ਕੀਤਾ ਅਤੇ ਭਾਅ ਜੀ ਨੇ ਤੁਹਾਨੂੰ ਮੈਂ ਭਾਅ ਜੀ ਦੀ ਗੱਲ ਦੱਸਾਂ ਤਾਂ ਭਾਅ ਜੀ ਨੇ ਪੂਰੀ ਡੈਡੀਕੇਸ਼ਨ ਨਾਲ ਇਹ ਫਿਲਮ ਨੂੰ ਕੀਤਾ ਅਤੇ ਕੁਛ ਸੀਨ ਇੱਦਾਂ ਦੇ ਵੀ ਹੈਗੇ ਜਿਹੜੇ ਮੈਂ ਤੁਹਾਨੂੰ ਦੱਸਾਂ ਤਾਂ ਭਾਅ ਜੀ ਨੇ ਮੈਂ ਇਹਨਾਂ ਨੂੰ ਗੱਲ ਕਹੀ ਸੀਗੀ ਭਾਅ ਜੀ ਮੈਨੂੰ ਇੱਦਾਂ ਦੀ ਰੋਅ ਲੁੱਕ ਚਾਹੀਦੀ ਹੈ ਤੁਹਾਡੇ ਬਾਲ ਇੱਦਾਂ ਦੇ ਚਾਹੀਦੇ ਨੇ ਜਾਂ ਤੁਸੀਂ ਫਿਲਮ ਦੇ ਵਿੱਚ ਆਹ ਚੀਜ਼ ਕੈਰੀ ਕਰਨੀ ਹੈ ਅਤੇ ਭਾਅ ਜੀ ਨੇ ਮੈਨੂੰ ਆ ਕੇ ਤੀਜੇ ਦਿਨ ਇਹ ਗੱਲ ਕਹੀ ਮੈਂ ਕਿਹਾ ਭਾਅ ਜੀ ਤੁਹਾਡੇ ਬਾਲ ਮਤਲਬ ਤੁਸੀਂ ਲੁੱਕ ਇੰਨੀ ਜ਼ਿਆਦਾ ਮੇਨਟੇਨ ਕਰ ਰਹੇ ਹੋ ਵੀ ਮੇਕਅਪ ਆਰਟਿਸਟ ਬਹੁਤ ਸੋਹਣਾ ਕੰਮ ਕਰ ਰਿਹਾ ਅਤੇ ਮੈਨੂੰ ਇਹਨਾਂ ਦੀ ਜਿਹੜੇ ਮੈਨੇਜਰ ਨੇ ਚੀਮਾ ਬਾਈ ਉਹਨਾਂ ਨੇ ਗੱਲ ਦੱਸੀ ਕਹਿੰਦੇ ਭਾਅ ਜੀ ਨੇ ਬਾਲ ਨਹੀਂ ਧੋਏ ਚਾਰ ਦਿਨ ਬਈ ਭਾਅ ਜੀ ਨਹਾਤੇ ਨਹੀਂ ਅਤੇ ਮੈਨੂੰ ਉਹ ਗੱਲ ਭਾਅ ਜੀ ਸੱਚੀ ਤੁਹਾਡੀ ਡੈਡੀਕੇਸ਼ਨ ਨੂੰ ਸਲਾਮ ਆ ਸਾਰੀ ਟੀਮ ਜਪਜੀ ਮੈਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਦੇ ਵਿੱਚ ਅਤੇ ਮਹਾਵੀਰ ਭੁੱਲਰ ਭਾਅ ਜੀ ਜਿੰਨੇ ਵੀ ਸਾਡੀ ਸਾਰੀ ਕਾਸਟ ਹੈ ਮੈਮ ਸਾਡੇ ਬੈਠੇ ਨੇ ਨੈਸ਼ਨਲ ਅਵਾਰਡ ਵਿਨਰ ਬਲਜਿੰਦਰ ਮੈਡਮ ਜੀ ਲੇਕਿਨ ਡਿਫੀਕਲਟ ਸੀਗਾ ਸ਼ੂਟ ਜਿਹੜਾ ਅਸੀਂ ਕੀਤਾ ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੀ ਸੈੱਟ ਦੇ ਵੇਲੇ ਸਾਨੂੰ ਬਹੁਤ ਡਿਫੀਕਲਟੀਜ਼ ਆਈ ਵਿੰਟਰ ਕਰਕੇ ਵੀ ਅਤੇ ਸਾਡਾ ਜਿਹੜਾ ਸੈਟਅਪ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ ਹੱਡਾ ਰੂੜੀ ਦਾ ਜਿਹੜਾ ਸੈਟਅਪ ਕ੍ਰੀਏਟ ਕੀਤਾ ਸਾਡੀ ਆਰਟ ਡਾਇਰੈਕਸ਼ਨ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਇਹਦੇ ਵਿੱਚ ਅਤੇ ਸਾਰਿਆਂ ਨੂੰ ਥੈਂਕਸ ਜੀ ਫਿਰ ਲਾਸਟ ਟਾਈਮ ਕਹਿ ਰਿਹਾ ਕਿ ਗਿੱਪੀ ਭਾਅ ਜੀ ਨੇ ਜਿਹੜੀ ਗੱਲ ਕਹੀ ਹੈ ਜਿਹੜੀ ਵੀ ਇਹ ਸੈਂਸਰ ਵਾਲੀ ਗੱਲ ਹੈ ਇਹ ਸਰਟੀਫਿਕੇਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਡਲਟ ਮੂਵੀ ਜਿਹੜੀ ਅਸੀਂ ਦੇਖਦੇ ਅਤੇ ਸੁਣ ਕੇ ਸਾਡੇ ਕੰਨ ਖੜੇ ਹੁੰਦੇ ਕਿ ਅਡਲਟ ਮੂਵੀ ਆ ਇਹਦੇ ਵਿੱਚ ਕੁਛ ਸੀਨ ਇੱਦਾਂ ਦੇ ਹੈਗੇ ਆ ਜਿਹੜੇ ਉਹਨਾਂ ਨੂੰ ਲੱਗੇ ਕਿ ਇਹ ਇੱਦਾਂ ਦੇ ਹੈ ਬਟ ਉਹ ਹੈ ਨਹੀਂ ਇੱਦਾਂ ਦੇ ਉਹਦੇ ਵਿੱਚ ਬਲੱਡ ਹੈ ਬਲੱਡ ਦੇ ਸ਼ੋਟਸ ਨੇ ਅਤੇ ਉਹ ਤਾਂ ਆਪਾਂ ਆਮ ਫਿਲਮਾਂ 'ਚ ਦੇਖਦੇ ਹਾਂ ਕਿੰਨੀ ਫਿਲਮਾਂ ਆ ਰਹੀਆਂ ਜਿਹੜੀਆਂ ਯੂਏ ਦੇ ਨਾਲ ਰਿਲੀਜ਼ ਹੋ ਰਹੀਆਂ ਸਾਊਥ ਦੀ ਮੂਵੀਆਂ ਬੋਲੀਵੁੱਡ ਦੀ ਮੂਵੀਆਂ ਅਤੇ ਅਸੀਂ ਵੀ ਉਹੀ ਕਰਨ ਦੀ ਕੋਸ਼ਿਸ਼ ਕੀਤੀ ਹੈ ਥੈਂਕ ਯੂ ਸੋ ਮੱਚ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਤੁਸੀਂ ਆਏ ਅਤੇ ਤੁਸੀਂ ਦੇਖ ਰਹੇ ਹੋ ਥੈਂਕ ਯੂ ਸੋ ਮੱਚ ਮੈਮ ਤੁਸੀਂ ਪਲੀਜ਼ ਇੱਕ ਮਿੰਟ ਅੱਛਾ ਹੁਣ ਵੀਰੇ ਤੁਸੀਂ ਆਏ ਨਹੀਂ ਕਹਿ ਦੇਣਾ ਵੀ ਇਹ ਸਰਟੀਫਿਕੇਟ ਮਿਲ ਗਿਆ ਉਹ ਉੱਥੇ ਲਾਇਆ ਹੋਇਆ ਜਿਹੜੇ ਉਹਨਾਂ ਨੇ ਕੱਟ ਦਿੱਤੇ ਸੀ ਉਹਨਾਂ ਨੂੰ ਸੈੱਟ ਕਰਕੇ ਵਾਹਿਗੁਰੂ ਮਿਹਰ ਰੱਖੇ ਉਸਤਾਦ ਜੀ ਪਹੁੰਚ ਚੁੱਕੇ ਹਨ ਅਤੇ ਆਪਾਂ ਯੂਏ ਲੈ ਲੈਣਾ ਅੱਛਾ ਇੱਕ ਮੈਂ ਹੋਰ ਕਹੂੰਗਾ ਡਾਇਰੈਕਟਰ ਸਾਹਿਬ ਕਹਿੰਦੇ ਵੀ ਪ੍ਰਿੰਸ ਭਾਅ ਜੀ ਨੇ ਬਹੁਤ ਪ੍ਰਿੰਸ ਨੇ ਮਿਹਨਤ ਕੀਤੀ ਵੀ ਇਹ ਚਾਰ ਦਿਨ ਨਹਾਤਾ ਨਹੀਂ ਇਹ ਮਿਹਨਤ ਥੋੜ੍ਹੀ ਹੈ ਇਹਦੇ 'ਚ ਮਿਹਨਤ ਤਾਂ ਇਹਨੂੰ ਕਰਨੀ ਪੈ ਰਹੀ ਹੈ ਹੁਣ ਇੱਕ ਫਿਲਮ ਮੇਰੇ ਨਾਲ ਹੀ ਕਰ ਰਿਹਾ ਵਾ ਉਹ 'ਚ ਇਹਨੂੰ ਇੰਨੀ ਮਿਹਨਤ ਕਰਨੀ ਪੈ ਰਹੀ ਹੈ ਰੋਜ਼ ਆਉਂਦਾ ਵਾ ਮੈਨੂੰ ਕਹੀ ਜਾਂਦਾ ਮੈਂ ਠੀਕ ਲੱਗਦਾ ਮੈਂ ਕਿਹਾ ਹਾਂ ਉਹਦੇ 'ਚ ਨਾ ਇਹਨੂੰ ਬਹੁਤ ਮੇਕਅਪ ਕਰਕੇ ਇਹਨੂੰ ਸੋਹਣਾ ਜਿਹਾ ਬਣਾ ਕੇ ਲਿਆਉਂਦੇ ਆ ਕਹਿੰਦਾ ਮੈਨੂੰ ਤਾਂ ਰੋਲ ਹੀ ਪਹਿਲੀ ਵਾਰੀ ਮਿਲਿਆ ਵਾ ਕਹਿੰਦਾ ਮੈਨੂੰ ਕੱਪੜੇ ਵਧੀਆ ਦਿੱਤੇ ਜਾ ਰਹੇ ਨੇ ਮੇਰੀਆਂ ਅਚਕਨਾਂ ਉਚਕਨਾਂ ਪਵਾ ਦੀਆਂ ਇਹਦੇ ਹੈ ਨਾ ਕਹਿੰਦਾ ਮੈਨੂੰ ਸੈੱਟ ਨਹੀਂ ਲੱਗ ਰਿਹਾ ਸੋ ਇਸ ਰੋਲ 'ਚ ਤਾਂ ਇਹ ਪਰਫੈਕਟ ਆ ਸੋ ਸਾਰਿਆਂ ਨੇ ਇਹ ਆਪਾਂ ਮਿਲ ਜਾਣਾ ਵਾਹਿਗੁਰੂ ਮੇਰ ਰੱਖੇ ਹੁਣ ਟਾਈਮ ਹੈਗਾ ਆਪਣੇ ਕੋਲ ਅਤੇ ਇਹ ਲੈ ਲੈਣਾ ਆਪਾਂ ਉਹ ਕੱਟ ਕੁੱਟ ਜਿਹੜੇ ਮਾਤਾ ਮੋਟੇ ਦਿੰਦੇ ਵੀ ਤੁਸੀਂ ਇਸ ਗੱਲ 'ਚ ਨਾ ਲਾਇਓ ਮਿਲ ਗਿਆ ਨਾ ਉਹ ਕੁਛ ਨਹੀਂ ਕੱਲ ਨੂੰ ਯੂਏ ਲੈ ਲੈਣਾ ਆਪਾਂ ਆਪਾਂ ਪੋਜ਼ਿਟਿਵ ਆ ਉਮੀਦ ਆ ਜਿਵੇਂ ਇੱਕ ਕਹਿੰਦੇ ਸੀ ਨਾ ਵੀ ਪਿੰਡ ਦੇ ਵਿੱਚ ਅਨਾਊਂਸਮੈਂਟ ਹੋਈ ਵੀ ਇੱਕ ਕਾਫੀ ਸੋਰੀ ਪਿੰਡ ਦੇ ਵਿੱਚ ਅਨਾਊਂਸਮੈਂਟ ਹੋਈ ਵੀ ਕਾਫੀ ਸਮੇਂ ਤੋਂ ਮੀਂਹ ਨਹੀਂ ਪਿਆ ਵੀ ਭਾਈ ਸਾਰੇ ਜਾਣੇ ਕੱਲ ਨੂੰ ਆਉਣ ਅਰਦਾਸ ਕਰਨ ਗੱਲ ਸੁਣ ਲਓ ਹੁਣ ਕੋਕ ਥੋੜੀ ਪੀਣੀ ਆ ਗੱਲ ਤਾਂ ਸੁਣ ਲਓ
ਪਿੰਡ ਦੇ ਵਿੱਚ ਅਨਾਊਂਸਮੈਂਟ ਹੋਈ ਵੀ ਮੀਂਹ ਨਹੀਂ ਪਿਆ, ਕੱਲ ਨੂੰ ਸਾਰੇ ਜਣੇ ਭਾਈ ਫਲਾਨੇ ਗਰਾਊਂਡ 'ਚ ਇਕੱਠੇ ਹੋ, ਉੱਥੇ ਆਪਾਂ ਅਰਦਾਸ ਕਰਨੀ ਹੈ। ਸਾਰਾ ਪਿੰਡ ਪਹੁੰਚਿਆ ਹੋਇਆ ਸੀਗਾ, ਇੱਕ ਜਵਾਕ ਰੌਲਾ ਪਾਉਂਦਾ ਪਿਆ ਸੀ ਵੀ ਮੈਂ ਜਾਣਾ ਮੈਂ ਜਾਣਾ, ਉਹਦਾ ਪਿਓ ਨਾਲ ਨਹੀਂ ਲੈ ਕੇ ਗਿਆ ਅਤੇ ਸਾਰਾ ਪਿੰਡ ਖੜ੍ਹਾ ਸੀ। ਜਦੋਂ ਉਹ ਜਵਾਕ ਰਿਹਾੜ ਕਰਕੇ ਗਿਆ, ਸਾਰਾ ਪਿੰਡ ਖਾਲੀ ਹੱਥ ਗਿਆ ਸੀ, ਉਹਦੇ ਹੱਥ 'ਚ ਛਤਰੀ ਸੀਗੀ ਵੀ ਜਦੋਂ ਵਾਪਸ ਆਊਂਗਾ ਤਾਂ ਬਾਰਿਸ਼ ਹੋਊਗੀ, ਠੀਕ ਹੈ। ਸੋ ਉਹ ਉਮੀਦ ਆਪਣੇ ਕੋਲ, ਆਪਾਂ ਲੈ ਲੈਣਾ ਯੂਏ ਛਤਰੀ ਚੱਕੀ ਫਿਰਦੇ ਲਈ ਫਿਰਦੇ ਹਾਂ ਛਤਰੀ। ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਸਭ ਤੋਂ ਪਹਿਲਾਂ ਗਿੱਪੀ ਭਾਜੀ ਥੈਂਕ ਯੂ ਸੋ ਮੱਚ ਅਗੇਨ ਫੋਰ ਗ੍ਰੇਸਿੰਗ ਦਾ ਓਕੇਜ਼ਨ, ਥੈਂਕ ਯੂ। ਸੋ ਜਿੱਦਾਂ ਭਾਜੀ ਨੇ ਸੈਂਸਰ ਦੀ ਗੱਲ ਕੀਤੀ, ਸੋ ਮੈਂ ਗੱਲ ਸਾਹਮਣੇ ਰੱਖਣਾ ਭਾਜੀ, ਆਸਟ੍ਰੇਲੀਆ ਵੀ ਆਪਾਂ ਸੈਂਸਰ ਕਰਾਇਆ, ਜਿੱਦਾਂ ਟ੍ਰੇਲਰ ਕਰਾਇਆ ਸੈਂਸਰ, ਯੂਕੇ ਵੀ ਕਰਾਇਆ, ਕੈਨੇਡਾ ਵੀ ਕਰਾਇਆ, ਕੈਨੇਡਾ ਵੀ ਸਾਨੂੰ ਇਹ ਨਹੀਂ ਮਿਲਿਆ, ਉੱਥੇ 14 ਮਿਲਿਆ, ਆਸਟ੍ਰੇਲੀਆ ਵੀ ਕਰਾਇਆ ਅਤੇ 15 ਮਿਲਿਆ। ਸੋ ਉਹ ਮਿਲਣ ਕਰਕੇ ਉਹ ਸਾਰੀ ਫਿਲਮਾਂ ਨਾਲ ਅਟੈਚ ਹੋ ਰਿਹਾ, ਮਤਲਬ ਕਿ ਜੋ ਅਗਲੇ ਹਫ਼ਤੇ ਫਿਲਮਾਂ ਨੇ ਉਹਨਾਂ ਨਾਲ ਉਹ ਪਲੇ ਹੋ ਰਿਹਾ ਟ੍ਰੇਲਰ। ਇੰਡੀਆ ਯੈਸ, ਸਾਨੂੰ ਥੋੜ੍ਹੀ ਡਿਫੀਕਲਟੀ ਆ ਰਹੀ ਹੈ ਕਿ ਟ੍ਰੇਲਰ ਨੂੰ 18 ਮਿਲਿਆ, ਪਰ ਜਿੱਦਾਂ ਭਾਜੀ ਨੇ ਕਿਹਾ ਕਿ ਆਪਾਂ ਯੂਏ ਲੈ ਲੈਣਾ, ਯੂਏ ਲੈ ਲੈਣਾ। ਸੋ ਐਜ਼ ਅ ਸਾਗਰ ਸਟੂਡੀਓ ਵੀ ਆਰ ਐਕਸਾਈਟਿਡ ਕਿ ਆਪਾਂ ਇਸ ਫਿਲਮ ਨਾਲ ਜੁੜੇ ਹਾਂ, ਆਪਾਂ ਭਾਜੀ ਨਾਲ ਕੰਮ ਕਰ ਰਹੇ ਹਾਂ ਅਤੇ ਐਂਡ ਵੀ ਆਰ ਰਿਲੀਜ਼ਿੰਗ ਦਿਸ ਫਿਲਮ ਵਰਲਡ ਵਾਈਡ, ਅਤੇ ਅਪਰੋਕਸੀਮੇਟਲੀ ਵੀ ਆਰ ਰਿਲੀਜ਼ਿੰਗ ਦਿਸ ਫਿਲਮ ਇਨ 10 ਕੰਟਰੀਜ਼ ਇੰਕਲੂਡਿੰਗ ਇੰਡੀਆ। ਐਂਡ ਤੋ ਭਾਜੀ ਜਦੋਂ ਫਿਲਮ ਰਿਲੀਜ਼ ਹੋਏਗੀ ਅਤੇ ਉਸ ਸਮੇਂ ਭਾਜੀ ਸਿਨੇਮਾ ਲਿਸਟਿੰਗ ਸ਼ੇਅਰ ਕਰਨਗੇ। ਥੈਂਕ ਯੂ ਜੀ। ਬੋਲਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀ ਇਹ ਮੇਰੇ ਕੰਨ 'ਚ ਪਿਆ ਸੀਗਾ ਟੀਜ਼ਰ ਨੂੰ ਦੇਖ ਕੇ, ਕੁਛ ਲੋਕਾਂ ਨੇ ਕਿਹਾ ਕਿ ਸ਼ਾਇਦ ਇਹ ਕੁਛ ਇਹਦੇ ਵਿੱਚ ਵਾਇਲੈਂਸ ਹੈ। ਮੈਂ ਉਹਨਾਂ ਨੂੰ ਐਕਸਪਲੇਨ ਕੀਤਾ ਕਿ ਐਸਾ ਕੁਛ ਵੀ ਨਹੀਂ ਹੈ। ਤੁਹਾਨੂੰ ਵੀ ਮੈਂ ਇਹੀ ਕਹਿਣਾ ਚਾਹਾਂਗੀ, ਇਹ ਬਹੁਤ ਸੈਂਸਿਟਿਵ ਸਟੋਰੀ ਹੈ, ਫੈਮਿਲੀ ਫਿਲਮ ਹੈ, ਕੁਛ ਵੀ ਐਸਾ ਨਹੀਂ ਹੈ ਜੋ ਕਈ ਲੋਕਾਂ ਨੇ ਇਮੇਜਿਨ ਕਰ ਲਿਆ ਆ ਜਾਂ ਜੋ ਵੀ ਸਰਟੀਫਿਕੇਟ ਬਾਰੇ ਸੋਚਣਗੇ, ਐਸਾ ਕੁਛ ਵੀ ਨਹੀਂ ਹੈ। ਬਹੁਤ ਮੈਂ ਕਹਿੰਦੀ ਹਾਂ, ਮੈਂ ਲਾਈਫ 'ਚ ਜਿੰਨੀਆਂ ਫਿਲਮਾਂ ਕੀਤੀਆਂ, ਇਹ ਮੇਰੀ ਐਸੀ ਫਿਲਮ ਹੈ ਜਿਹਦੇ ਵਿੱਚ ਮੈਂ ਆਪਣੇ ਕੈਰੈਕਟਰ ਨੂੰ ਬਹੁਤ ਇੰਜੋਏ ਕੀਤਾ। ਮੈਨੂੰ ਲੱਗਿਆ ਕਿ ਮੈਨੂੰ ਐਕਸਪਲੋਰ ਕਰਨ ਦਾ ਮੌਕਾ ਮਿਲਿਆ ਇਹਦੇ ਵਿੱਚ, ਔਰ ਸਾਰੇ ਇੱਕ ਇੱਕ ਐਕਟਰ ਨੇ ਆਪਣਾ 100% ਦਿੱਤਾ ਆ, ਔਰ ਮੈਂ ਕਹਿੰਦੀ ਹਾਂ ਕਿ ਇਹ ਬੈਸਟ ਫਿਲਮ ਨਿਕਲ ਕੇ ਸਾਹਮਣੇ ਆਏਗੀ। ਬਹੁਤ ਅੱਛੀ ਫਿਲਮ ਹੈ, ਇਹਦੇ ਬਾਰੇ ਕੋਈ ਵੀ ਗਲਤ ਫਹਿਮੀ ਵਿੱਚ ਨਾ ਰਹੇ, ਪਹਿਲਾਂ ਫਿਲਮ ਨੂੰ ਦੇਖਣਾ ਫਿਰ ਉਹਦੇ ਬਾਰੇ ਕੋਈ ਜੱਜਮੈਂਟ ਦੇਣਾ। ਬਹੁਤ ਅੱਛੀ ਫਿਲਮ ਹੈ, ਜ਼ਰੂਰ ਦੇਖੋ। ਔਰ ਬਾਕੀ ਜਿੱਥੋਂ ਤੱਕ ਮੀਡੀਆ ਦੀ ਗੱਲ ਹੈ, ਮੀਡੀਆ 'ਚ ਬਹੁਤ ਤਾਕਤ ਹੈ, ਇਹ ਮੈਂ ਕਈ ਸਾਲਾਂ ਤੋਂ ਐਕਸਪੀਰੀਅੰਸ ਕਰ ਰਹੀ ਹਾਂ ਕਿ ਮੀਡੀਆ 'ਚ ਬਹੁਤ ਤਾਕਤ ਹੈ, ਕਿਹਨੂੰ ਕਿੱਥੇ ਤੱਕ ਪਹੁੰਚਾਉਣਾ ਆ ਉਹ ਵੀ ਕਾਫੀ ਹੱਦ ਤੱਕ ਤੁਹਾਡੇ ਹੱਥ 'ਚ ਆ। ਜੇ ਮੈਨੂੰ ਅੱਜ ਬਾਰ ਬਾਰ ਕਹਿਣਾ ਪੈਂਦਾ ਮੈਂ ਨੈਸ਼ਨਲ ਅਵਾਰਡੀ ਹਾਂ, ਜਾਂ ਲੋਕਾਂ ਨੂੰ ਮੇਰੇ ਫਰੈਂਡਸ ਨੂੰ ਦੱਸਣਾ ਪੈਂਦਾ ਹੈ ਮੈਡਮ ਨੈਸ਼ਨਲ ਅਵਾਰਡੀ ਹੈ, ਤਾਂ ਉੱਥੇ ਮੈਨੂੰ ਲੱਗਦਾ ਕਿ ਜਦੋਂ ਮੈਨੂੰ ਨੈਸ਼ਨਲ ਅਵਾਰਡ ਮਿਲ, ਲੋਕਾਂ ਨੂੰ ਛੋਟਾ ਜਿਹਾ ਅਵਾਰਡ ਇੱਕ ਮਿਲਦਾ ਨਾ ਤਾਂ ਇੰਨੀ ਪਬਲਿਸਿਟੀ ਹੁੰਦੀ ਹੈ। ਮੈਨੂੰ ਨੈਸ਼ਨਲ ਅਵਾਰਡ ਮਿਲਿਆ ਸੀਗਾ, ਪੰਜਾਬ 'ਚ ਕਿਸੇ ਨੂੰ ਨਹੀਂ ਪਤਾ, ਮਤਲਬ ਉਦੋਂ ਤੁਹਾਨੂੰ ਜੇ ਤੁਸੀਂ ਉਦੋਂ ਥੋੜ੍ਹਾ ਜਿਹਾ ਮਤਲਬ ਮੀਡੀਆ ਵੱਲੋਂ ਮਾੜਾ ਜਿਹਾ ਐਫਰਟ ਹੋਇਆ ਹੁੰਦਾ ਕਿ ਸਾਡੇ ਪੰਜਾਬ ਦੀ ਇੱਕ ਫੀਮੇਲ ਨੂੰ ਨੈਸ਼ਨਲ ਅਵਾਰਡ ਮਿਲਿਆ, ਤਾਂ ਸ਼ਾਇਦ ਅੱਜ ਮੇਰੀ ਜਗ੍ਹਾ ਕਿਤੇ ਹੋਰ ਹੁੰਦੀ, ਜਿਸ ਲੈਵਲ 'ਤੇ ਅੱਜ ਹਾਂ ਸ਼ਾਇਦ ਮੈਂ ਪਹਿਲਾਂ ਹੁੰਦੀ। ਇਹ ਮੈਂ ਜੇ ਇੱਥੇ ਤੱਕ ਅੱਜ ਪਹੁੰਚੀ ਹਾਂ ਤਾਂ ਸ਼ਾਇਦ ਮੈਨੂੰ ਜਿੰਨਾ ਵੀ ਕੰਮ ਮਿਲਦਾ ਰਿਹਾ ਉਹ 'ਤੇ ਬਹੁਤ ਮਿਹਨਤ ਕਰ ਕਰਕੇ ਕਰ ਕਰਕੇ ਥੋੜ੍ਹੇ ਜਿਹੇ ਲੋਕ ਮੈਨੂੰ ਜਾਣਨ ਲੱਗੇ ਆ। ਜੇ ਅਸੀਂ ਕਹੀਏ ਕਿ ਮੈਨੂੰ ਆਪਣੇ ਮੀਡੀਆ ਨੇ ਉਸ ਵਕਤ ਲੋਕਾਂ ਨੂੰ ਪਤਾ ਲੱਗਦਾ ਕਿ ਇਹ ਨੈਸ਼ਨਲ ਅਵਾਰਡ ਸਾਡੇ ਪੰਜਾਬ 'ਚ ਕਿਸੇ ਨੂੰ ਮਿਲਿਆ, ਤਾਂ ਮੈਨੂੰ ਬੜਾ ਫਾਇਦਾ ਹੁੰਦਾ ਇਹਦਾ। ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਹੁਣ ਜਦੋਂ ਮੀਡੀਆ ਵਾਲੇ ਮੇਰੇ ਨਾਲ ਗੱਲ ਕਰਦੇ ਆ ਤਾਂ ਉਹ ਆਪਣੇ ਮੂੰਹ 'ਚੋਂ ਕਹਿੰਦੇ ਆ ਕਿ ਤੁਸੀਂ ਨੈਸ਼ਨਲ ਅਵਾਰਡੀ ਹੋ, ਅਤੇ ਇਹ ਇੱਕ ਛੋਟਾ ਜਿਹਾ ਗਿਲਾ ਹੈ ਮੈਨੂੰ ਕਿ ਜੇ ਛੋਟੇ ਜਿਹੇ ਅਵਾਰਡ ਲਈ ਇੰਨੀ ਪਬਲਿਸਿਟੀ ਹੋ ਸਕਦੀ ਹੈ ਤਾਂ ਨੈਸ਼ਨਲ ਅਵਾਰਡ ਤਾਂ ਬਹੁਤ ਵੱਡਾ ਅਵਾਰਡ ਹੈ, ਰਾਸ਼ਟਰਪਤੀ ਅਵਾਰਡ, ਅਤੇ ਸ਼ਾਇਦ ਪਤਾ ਨਹੀਂ ਇਹ ਮੌਕਾ ਇਹ ਗੱਲ ਕਰਨ ਦਾ ਹੈ ਕਿ ਨਹੀਂ ਹੈ, ਲੇਕਿਨ ਮੈਂ ਕਹਿਣਾ ਇਹ ਚਾਹੁੰਦੀ ਹਾਂ ਮੇਰਾ ਐਕਸਪੀਰੀਅੰਸ ਹੈ ਕਿ ਮੀਡੀਆ 'ਚ ਕਿੰਨੀ ਤਾਕਤ ਹੈ ਅਤੇ ਮੀਡੀਆ ਕੁਛ ਵੀ ਕਰ ਸਕਦਾ ਹੈ, ਅਤੇ ਮੇਰੀ ਗੱਲ ਨੂੰ ਕੋਈ ਵੀ ਬੁਰਾ ਨਾ ਮੰਨੇ, ਇਹ ਰਿਐਲਿਟੀ ਹੈ। ਅਤੇ
हूँ भी मैं रिक्वेस्ट करती हाँ कि इस फिल्म नू पूरा सपोर्ट करना, तुहाडी सपोर्ट नाल बहुत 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 फायदा होएगा इस फिल्म नू, क्योंकि फिल्म अच्छी है। कई बार बहुत अच्छिया फिल्म पब्लिसिटी की वजह नाल रह जांदियां, जल्दी उतर जांदियां। मैनू लगता है कि जे अच्छी फिल्म नू चंगी तरह प्रमोशन मिल जाए तो फिल्म बहुत अच्छे लेवल पर काम कर सकती है। थैंक यू सो मच।